अमन अरोरा ईश्वर की सहु चुकता हाँ कि मैं भारत की प्रभुता अखंडता बरकरार रखागा। मैं इंद्रबीर सिंह निज्जर ईश्वर की सहु चुकता हाँ कि मैं कानून द्वारा स्थापित भारत के संविधान के प्रति सच्ची श्रद्धा और निष्ठा रखांगा। मैं फौजा सिंह सरारी ईश्वर की सहु चुकता हाँ कि मैं भारत द्वारा स्थापित भारत के संविधान के प्रति सच्ची श्रद्धा और निष्ठा रखांगा। मैं चेतन सिंह जोड़ामाजरा ईश्वर की सहु चुकता हाँ कि मैं कानून द्वारा स्थापित भारत के संविधान के प्रति सच्ची श्रद्धा और निष्ठा रखांगा। मैं अनमोल गगन मान ईश्वर की सहु चुकती हाँ कि मैं कानून द्वारा स्थापित भारत के संविधान के प्रति सच्ची श्रद्धा और निष्ठा रखांगी कि मैं भारत की प्रभुता और अखंडता को बरकरार रखांगी। एओ पांच चेहरे ने जो मान कैबिनेट का हिस्सा बने ने। सब तो पहला सुनाम तो विधायक अमन अरोड़ा ने सहु चुकी मान सरकार विच पहली बार कैबिनेट का विस्तार होने ते अमन अरोड़ा नू मंत्री मंडल दे विच शामिल किया गया। 2022 दी विधानसभा चोणा दे विच आप दी जित मगरों अमन अरोड़ा नू कैबिनेट दे विच थां मिलन दी पूरी उम्मीद सी, पर अजिहा होया नहीं। अमन अरोड़ा सुनाम विधानसभा हल्के तो विधायक ने। 2022 ते 2017 च सुनाम तो विधानसभा चोण जीते। 2022 विधानसभा चोणा च सुनाम तो उन्हां नूं 94,794 वोट मिले। 2022 दे विच उन्हां ने कांग्रेस दे जसविंदर तिमान नूं 75,277 वोटां नाल मात दित्ती सी। 2017 विधानसभा चोणा च सुनाम तो उन्हां नूं 72,815 वोट मिले। 2017 दे विच उन्हां ने अकाली दल दे गोविंद सिंह लौंगोवाल नूं 30,307 वोटां दे नाल हराया सी। मैं अमन अरोरा ईश्वर की सहु चुकता हाँ कि जो कोई मामला पंजाब राज दे कैबिनेट मंत्री वजों मेरे विचार अधीन लिया जाएगा जा मैनू ज्ञात होगा वो किसी व्यक्ति जा व्यक्तियां नू सवाए उस दे के अजिहा कैबिनेट मंत्री वजों अपने कर्तव्यां दे ठीक निभाउण लई अजिहा करना लोड़ींदा होवे मैं सीधे जा असिधे तौर ते ना दसांगा ना प्रगट करांगा। अमन अरोड़ा सुनाम हल्के दे विच पेंदे पिंड बडरुखा दे रहन वाले ने। इन्हां ने बीए तक पढ़ाई कीती है। देखो मैं समझदा कि जो तुसीं इमानदारी नाल काम करदे रहो ते रोल अदा करदे रहो ते परमात्मा भी पार्टी भी और लीडरशिप भी तुहानू तुहाडे ते विश्वास भी करदी है तुहानू मौके भी दिंदी है। जिन्नी वड्डी जिम्मेवारी हुंदी है ਉਨੀ ਹੀ ਜਿੰਨੀ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਉਨੇ ਵੱਡੀਆਂ ਚੈਲੰਜਸ ਵੀ ਹੁੰਦੇ ਨੇ ਤੇ ਉਹਨਾਂ ਨੂੰ ਚੈਲੰਜਸ ਨੂੰ ਪੂਰਾ ਕਰਨ ਦਾ ਮੌਕਾ ਵੀ ਮਿਲਦਾ ਹੈ। ਮੈਂ ਸਮਝਦਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਮੈਨੂੰ ਪੰਜਾਬ ਨੂੰ ਮੁੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦਾ ਮੌਕਾ ਜਿਹੜਾ ਉਹ ਮਾਨ ਸਾਹਿਬ ਦੀ ਟੀਮ ਦੇ ਵਿੱਚ ਮਿਲ ਰਿਹਾ ਹੈ ਬਹੁਤ ਖੁਸ਼ਕਿਸਮਤ। ਅਮਨ ਅਰੋੜਾ ਬਾਅਦ ਡਾਕਟਰ ਇੰਦਰਬੀਰ ਨਿੱਜਰ ਨੇ ਹਲਫ ਲਿਆ। ਇਹਨਾਂ ਦਾ ਪਿਛੋਕੜ ਅਜਨਾਲਾ ਤਹਿਸੀਲ ਦੇ ਨਾਲ ਹੈ। 2022 विधानसभा चोणा दे विच अमृतसर दखनी विधानसभा हल्के तो ओ पहली दफा विधायक बने। 2022 विधानसभा चोण दे विच अमृतसर दखनी तो उन्हां नूं 53,053 वोट मिले। उन्हां ने अकाली दल दे तलबीर गिल नूं 27,503 वोटां नाल हराया। हालांकि 2017 दे विच वी ओ अमृतसर दखनी तो चोण लड़े सन पर उन्हां नूं हार दा मुंह देखना पिया सी। 2017 ਦੇ ਵਿੱਚ ਉਹਨਾਂ ਨੂੰ ਅੰਮ੍ਰਿਤਸਰ ਦੱਖਣੀ ਤੋਂ 22,658 ਵੋਟਾਂ ਦੇ ਨਾਲ ਮਾਤ ਮਿਲੀ ਸੀ। ਇੰਦਰਬੀਰ ਸਿੰਘ ਨਿੱਜਰ ਚੀਫ ਖਾਲਸਾ ਦੀਵਾਨ ਦੇ ਮੌਜੂਦਾ ਪ੍ਰਧਾਨ ਨੇ। ਪੰਜਾਬ ਵਿਧਾਨ ਸਭਾ ਦੇ ਪ੍ਰੋਟੇਮ ਸਪੀਕਰ ਵੀ ਨਿਯੁਕਤ ਹੋਏ ਸਨ। ਸ਼੍ਰੀਨਗਰ ਤੋਂ ਉਹਨਾਂ ਨੇ MBBS ਕੀਤੀ। ਅੰਮ੍ਰਿਤਸਰ ਮੈਡੀਕਲ ਕਾਲਜ ਤੋਂ ਉਹਨਾਂ ਨੇ MD ਕੀਤੀ ਅਤੇ ਉਹ ਰੇਡੀਓਲੋਜਿਸਟ ਨੇ। ਅਤੇ ਅੰਮ੍ਰਿਤਸਰ ਦੇ ਵਿੱਚ ਇੰਦਰਬੀਰ ਸਿੰਘ ਨਿੱਜਰ ਆਪਣਾ ਇੱਕ ਡਾਇਗਨੋਸਟਿਕ ਸੈਂਟਰ ਚਲਾਉਂਦੇ ਨੇ। ਮੈਂ ਇੰਦਰਬੀਰ ਸਿੰਘ ਨਿੱਜਰ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਕਿ ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਕਿ ਮੈਂ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤਕਰਨ ਨਾਲ ਨਿਭਾਵਾਂਗਾ
ਅਤੇ ਮੈਂ ਪੈ ਜਾਂ ਪੱਖਪਾਤ ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ। ਮੈਂ ਇੰਦਰਬੀਰ ਸਿੰਘ ਨਿੱਜਰ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ ਨਾ ਪ੍ਰਗਟ ਕਰਾਂਗਾ। ਡਾਕਟਰੀ ਪੇਸ਼ੇ ਨਾਲ ਜੁੜੇ ਹੋਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਜਨਾਲਾ ਤਹਿਸੀਲ ਦੇ ਵਿੱਚ ਸਮਾਜ ਭਲਾਈ ਦੇ ਕੰਮ ਵੀ ਕਰਦੇ ਰਹੇ ਨੇ। ਹੈ ਕਿ ਅੰਮ੍ਰਿਤਸਰ ਇੱਕ ਹੋਲੀ ਸਿਟੀ ਹੋਣ ਦੇ ਨਾਤੇ, ਗੁਰੂ ਰਾਮਦਾਸ ਦੀ ਸਿਟੀ ਹੋਣ ਦੇ ਨਾਤੇ ਇੱਥੇ ਅਪਾਰ ਕਿਰਪਾ ਗੁਰੂਆਂ ਦੀ, ਲੇਕਿਨ ਸਰਕਾਰਾਂ ਦਾ ਕੁਛ ਧਿਆਨ ਇੱਧਰ ਘੱਟ ਘੱਟ ਰਹਿੰਦਾ, ਚਾਹੇ ਉਹ ਏਅਰਪੋਰਟ ਨੂੰ ਲੈ ਲਓ, ਚਾਹੇ ਲਾਅ ਐਂਡ ਆਰਡਰ ਨੂੰ ਲੈ ਲਓ, ਚਾਹੇ ਤੁਸੀਂ ਇੱਥੇ ਸਫਾਈ ਨੂੰ ਲੈ ਲਓ, ਚਾਹੇ ਇਨਫਰਾਸਟ੍ਰਕਚਰ ਨੂੰ ਲੈ ਲਓ। ਜਿੰਨੀਆਂ ਪਿਛਲੀਆਂ ਸਰਕਾਰਾਂ ਆਈਆਂ ਉਹਨਾਂ ਦੀ ਇਹੀ ਬਸ ਕੋਸ਼ਿਸ਼ ਹੈ ਕਿ ਉਹਨੂੰ ਐਕਸਪਲੋਇਟ ਕਰ ਲਈਏ, ਲੋਕਾਂ ਨੂੰ ਇਮੋਸ਼ਨਲੀ ਕਰ ਲਈਏ, ਲੇਕਿਨ ਅਸੀਂ ਕਰੀਏ ਕੁਛ ਨਾ। ਸੋ ਇਸ ਕਰਕੇ ਚੰਗਾ ਹੋਇਆ ਕਿ ਰਿਪ੍ਰੈਜੈਂਟ ਮਿਲ ਗਿਆ, ਔਰ ਅਸੀਂ ਬਹੁਤ ਮਿਹਨਤ ਕਰਾਂਗੇ। ਅੰਮ੍ਰਿਤਸਰ ਦੇ ਅਸੀਂ ਪੰਜ ਹੁਣ MLA ਪੰਜ ਵਿਧਾਇਕ ਹੈਗੇ ਹਾਂ, ਅਸੀਂ ਰਲ ਕੇ ਪੰਜੋਂ ਕੰਮ ਕਰਾਂਗੇ ਔਰ ਇੰਪਰੂਵਮੈਂਟ ਕਰਾਂਗੇ। ਤੁਹਾਨੂੰ ਨਜ਼ਰ, ਪਰ ਮੈਨੂੰ ਤਾਂ ਮੇਰੇ ਵਾਸਤੇ ਕੋਈ ਆਪਸ਼ਨ ਨਹੀਂ ਸੀ ਹੈਗੀ, ਬਿਕੋਜ਼ ਮੈਂ ਜਿੰਨਾ ਚਿਰ ਪੋਲੀਟਿਕਸ ਹੋਊਂਗਾ ਮੈਂ ਆਮ ਆਦਮੀ ਪਾਰਟੀ 'ਚ ਰਹੂੰਗਾ। ਜਦੋਂ ਆਮ ਆਦਮੀ ਪਾਰਟੀ ਜੇ ਮੈਨੂੰ ਕਦੇ ਵੀ ਪੋਲੀਟਿਕਸ ਛੱਡਣੀ ਪਈ ਤਾਂ ਫਿਰ ਮੈਂ ਹੋਰ ਕਿਸੇ ਪਾਰਟੀ ਨੂੰ ਕਦੇ ਜੁਆਇਨ ਨਹੀਂ ਕਰਾਂਗਾ। ਮਤਲਬ ਜਦੋਂ ਪੋਲੀਟਿਕਸ ਆਉਂਦੇ ਮੈਂ ਆਮ ਆਦਮੀ ਪਾਰਟੀ ਨਾਲ, ਸੋ ਮੇਰੇ ਕੋਲ ਆਪਸ਼ਨ ਕਿਹੜੀ ਸੀ, ਮੈਂ ਤਾਂ ਕੰਮ ਕਰਨਾ ਕਰਨਾ ਸੀਗਾ। ਲੱਗਦਾ ਕਿ ਪੰਜਾਬ ਵੀ ਹੁਣ ਆਪਣਾ ਸਿਹਤ ਮੰਤਰੀ ਦਾ ਡਾਕਟਰ ਬਦਲਣ ਜਾ ਰਹੀ ਹੈਗੀ। ਇੱਕ ਡਾਕਟਰ ਪਹਿਲਾਂ ਦਿੱਤਾ ਸੀਗਾ, ਸ਼ਾਇਦ ਡਾਕਟਰੀ ਬਿਮਾਰ ਹੋ ਗਿਆ ਭ੍ਰਿਸ਼ਟਾਚਾਰ ਦੀ ਬਿਮਾਰੀ ਦਾ। ਦੇਖੋ ਜੀ, ਰੱਬ ਦੀ ਨਜ਼ਰ ਸਵੱਲੀ ਚਾਹੀਦੀ ਆ, ਅਸੀਂ ਇਨਸਾਨ ਤੇ ਬਹੁਤ ਕਮਜ਼ੋਰ ਹੁੰਦਾ। ਸੋ ਪਰਮਾਤਮਾ ਦੀ, ਗੁਰੂ ਰਾਮਦਾਸ ਦੀ ਸਤਿ ਕਿਰਪਾ ਰਵੇ, ਤਾਂ ਹੀ ਅਸੀਂ ਚੰਗੇ ਕੰਮ ਕਰ ਸਕਦੇ ਹਾਂ, ਅਦਰਵਾਈਜ਼ ਬੰਦਾ ਡੋਲ ਜਾਂਦਾ। ਡਾਕਟਰੀ ਲਾਈਨ ਤੋਂ ਤੁਸੀਂ ਆਉਂਦੇ ਹੋ, ਲੱਗਦਾ ਕਿ ਜੇਕਰ ਹੈਲਥ ਡਿਪਾਰਟਮੈਂਟ ਤੁਹਾਨੂੰ ਦੇ ਦਿੱਤਾ ਜਾਂਦਾ ਤਾਂ ਡਾਕਟਰਾਂ ਨੂੰ ਲੈ ਕੇ ਇੱਕ ਚੰਗਾ ਕਦਮ ਚੁੱਕਿਆ ਜਾ ਸਕਦਾ, ਕਿਉਂਕਿ ਉਸ ਲਾਈਨ ਨੂੰ ਸਮਝਦੇ ਹੋ, ਉਸ ਲਾਈਨ ਦੇ ਵਿੱਚ ਵਿਚ ਰਹੇ ਹੋ, ਕਾਫੀ ਟਾਈਮ ਉਸ ਦੇ ਲਈ ਕੰਮ ਕੀਤਾ ਹੈਗਾ। ਹਾਂਜੀ ਬਿਲਕੁਲ ਜੀ, ਬਿਲਕੁਲ ਜੇ ਮਿਲੇਗੀ ਲਾਈਨ ਤੇ ਮੈਂ ਬਹੁਤ ਕੰਮ ਕਰ ਸਕਾਂਗਾ ਇੱਥੇ। ਡਾਕਟਰ ਸਾਹਿਬ, ਜੇਕਰ ਜ਼ਿਕਰ ਕੀਤਾ ਜਾਵੇ ਪੰਜਾਬ ਦਾ ਔਰ ਖਾਸ ਤੌਰ ਤੇ ਮਾਝੇ ਏਰੀਏ ਦਾ, ਤਾਂ ਉਸ ਦੇ ਲਈ ਕੀ ਪ੍ਰਾਇੋਰਟੀ ਰਹਿਣ ਵਾਲੀ ਹੈ ਔਰ ਪੰਜਾਬ ਦੇ ਲਈ ਕਿਸ ਤਰ੍ਹਾਂ ਦੀ ਪ੍ਰਾਇੋਰਟੀ ਹੈ ਜਿਹੜੀ ਤੁਹਾਡੀ ਰਹੇਗੀ ਪੂਰੇ ਪੰਜਾਬ ਦੇ ਲਈ, ਕਿਉਂਕਿ ਅੰਮ੍ਰਿਤਸਰ ਨੇ ਤਾਂ ਤੁਹਾਨੂੰ ਜਿਤਾ ਕੇ ਭੇਜਤਾ ਪਰ ਹੁਣ ਪੂਰੇ ਪੰਜਾਬ ਨੇ ਅਪਣਾ ਲਿਆ ਹੈਗਾ। ਸਰ, ਮੁਹੱਲਾ ਕਲੀਨਿਕਸ ਬਹੁਤ ਤੁਹਾਡੀ ਪ੍ਰਾਇੋਰਟੀ ਹੈ, ਪਿੰਡ ਨੰਬਰ 'ਤੇ ਹੋ ਰਹੇਗੀ ਮੁਹੱਲਾ ਕਲੀਨਿਕ। ਦੂਸਰਾ, ਪ੍ਰਾਇਮਰੀ ਹੈਲਥ ਕੇਅਰ ਬਹੁਤ ਇੰਪੋਰਟੈਂਟ ਦਾਂਗੇ ਆਪਾਂ, ਦੂਜੀ ਸੈਕੰਡਰੀ ਔਰ ਤੀਜੀ ਟਰਸ਼ਰੀ ਕੇਅਰ ਜੀ, ਇਸੇ ਤਰ੍ਹਾਂ ਪ੍ਰਾਇਮਰੀ ਸੈਕੰਡਰੀ ਟਰਸ਼ਰੀ ਇਸੇ ਹਿਸਾਬ ਨਾਲ ਹੀ। ਕੋਈ ਟੀ ਗੱਲ ਨਹੀਂ ਹੈ, ਜਿਵੇਂ ਹੁਣ ਮੈਨੂੰ ਕੋਈ ਸਾਡੀ ਉਹ ਬੱਚੀ ਸੀ ਉਹ ਪ੍ਰੈਸ ਜੋ ਪੁੱਛ ਰਹੀ ਸੀ ਕਿ ਜਿਹੜੀ ₹2 ਦਵਾਈ 8 ਰੁਪਏ ਜਾ ਰਹੀ ਸੀਗੀ, ਜੋ ਇਹ 'ਚ ਕੰਮ ਰੋਕੇ ਤਾਂ ਦਵਾਈ ਵਾਧੂ ਹੋ ਜਾਣੀ ਆ, ₹2 ਦਵਾਈ 'ਚ ₹2.5 ਜਾਏਗੀ ਤਾਂ ਫਾਇਦਾ ਰਹੇਗਾ ਨਾ ਸਾਨੂੰ। ਸਾਡੇ 'ਤੇ ਹੁਣ ਹੈ ਹੀ ਸਾਰੇ ਨਵੇਂ ਨੇ, ਸੋ ਕੁਦਰਤੀ ਗੱਲ ਇਹਨਾਂ ਨੂੰ ਸਾਨੂੰ ਸਰ ਨੇ ਟਰਾਈ ਕਰਨਾ ਉਹਨਾਂ ਨੇ, ਲੇਕਿਨ ਸਾਰੇ ਮਿਹਨਤੀ ਨੇ, ਸਾਰੇ ਕਾਰੋਬਾਰੀ ਨੇ, ਸਭ ਨੇ ਕੰਮ ਕੀਤਾ ਕੋਈ ਨਾ ਕੋਈ। ਉਮੀਦ ਕੀਤੀ ਜਾ ਰਹੀ ਹੈ ਕਿ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਸਿਹਤ ਮੰਤਰਾਲਾ ਮਿਲ ਸਕਦਾ ਹੈ। ਬਰਖਾਸਤ ਮੰਤਰੀ ਡਾਕਟਰ ਵਿਜੇ ਸਿੰਗਲਾ ਬਾਅਦ ਇਹ ਅਹਿਮ ਵਿਭਾਗ ਹੈ, ਮੁੱਖ ਮੰਤਰੀ ਭਗਵੰਤ ਮਾਨ ਹੀ ਇਸ ਨੂੰ ਦੇਖ ਰਹੇ ਨੇ। ਡਾਕਟਰ ਵਿਜੇ ਸਿੰਗਲਾ ਨੂੰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਬਾਅਦ ਮੁੱਖ ਮੰਤਰੀ ਮਾਨ ਨੇ ਕੈਬਨਿਟ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਸੀ। ਡਾਕਟਰੀ ਪੇਸ਼ੇ ਤੋਂ ਆਉਂਦੇ ਇੰਦਰਬੀਰ ਸਿੰਘ ਨੂੰ ਸਿਹਤ ਵਰਗਾ ਅਹਿਮ ਮੰਤਰਾਲਾ ਮਿਲਣ ਦੀ ਪੂਰੀ ਸੰਭਾਵਨਾ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਸਿਹਤ ਪੱਖੋਂ ਸੂਬੇ ਦੇ ਲੋਕਾਂ ਨੂੰ ਕਈ ਗਰੰਟੀਆਂ ਅਤੇ ਵਾਅਦੇ ਕੀਤੇ ਹੋਏ ਨੇ। ਅਜਿਹੇ 'ਚ ਇਨ੍ਹਾਂ ਵਾਅਦਿਆਂ ਨੂੰ ਪੂਰਾ ਕਰਨ ਲਈ ਮਾਨ ਸਰਕਾਰ ਨੂੰ ਇੱਕ ਤਜਰਬੇਕਾਰ ਅਤੇ ਸੂਝਵਾਨ ਮੰਤਰੀ ਦੀ ਲੋੜ ਪਵੇਗੀ, ਜਿਸ ਦੀ ਕਾਢ ਡਾਕਟਰ ਇੰਦਰਬੀਰ ਸਿੰਘ ਨਿੱਜਰ ਪੂਰਾ ਕਰ ਸਕਦੇ ਨੇ।